वेलकम बैक टू द न्यू वीडियो गाइज। होप आ तुसी सारे जने बहुत वधिया होवोगे। सो अज दी वीडियो च मैं तुहाडे नाल गल करांगा कि मैं एज एन इंटरनेशनल स्टूडेंट टाइसन नू इंडिया टू कैनेडा विद इन कैबिन किद्दां लैके आया। फुल जर्नी दी वीडियो मैं ऑलरेडी अपलोड कीती हुई है, सो तुसी ओह जाके वेख सकदे हो। इस वीडियो दे विच मैं तुहाडे नाल शेयर करांगा ओहदी फुल प्रोसैस कि ओहदे डॉक्यूमेंट्स कित्थों बणे, किन्ने चार्जेस सीगे, कि ओह सारे जण्यां दा आही क्वेश्चन आ कि किन्ने पैसे लगे एंड केड़े एजेंट थ्रू मैं काम करवाया। इस वीडियो च आपां इह सारीआं गल्लां डिस्कस करांगे। सो लैट्स बिगिन इट। सो सब तो पहला आपां गल करदे आं, जे तुसीं अपने पेट नाल ट्रैवल करन दी सोच रहे हो इन द फ्लाइट, तुहाडे कोल दो ऑप्शनस हुंदे आ, इन द बैगेज एंड इन द कैबिन। इन द बैगेज दे विच तुहाडा डॉग तां ही जा सकदा है जे तुहाडा डॉग मोर दैन 10 kgs हैगा या वड्डी ब्रीड दा है, जिहड़ा कि पेट कैरियर दे विच जिहड़ा उहदा बैग हुंदा उहदे विच नहीं आ रहा। सैकेंड हुंदा इन द कैबिन, जो कि मैं लैके आया। मोस्टली एयरलाइनस अलाउ करदियां 5 to 6 kgs विद द बैग, कि तुहाडे पेट दा वेट ते तुहाडे बैग दा वेट 5 to 6 kgs होना चाहिए। पर मेरी एयरलाइन जिहड़ी मेरी एयरलाइन सीगी एयर कैनेडा, वह अलाउ करती है 10 kgs, कि तुहाडा डॉग प्लस बैग का वेट होना चाहिए 10 kgs के अंडर, दैन वो तुहाडे नाल कैबिन दे विच फ्लाई कर सकता। हुण गल करते हैं स्टैप्स की। तुसीं मन बना लिया कि आपां अपने पैटना ट्रैवल करना है इंडिया टू कैनेडा या फिर किसी होर देश, पर तुहानूं समझ नहीं आ रहा कि कित्थों शुरू करिए। सो आई विल हैल्प यू। सब तो पहला स्टैप हुंदा है अपनी टिकट बुक करनी। मैं तुहानूं सुजैस्ट करांगा तुसीं अपने ट्रैवल डेट तो घट्टो घट 2 महीने पहला अपनी टिकट बुक करो। सैकेंड स्टैप हुंदा है पेट इन कैबिन रिक्वेस्ट। तुसीं एयरलाइन नूं कॉल करके या मेल करके अपने पेट की रिक्वेस्ट पानी हुंदी है कि मैं अपने पेट नाल ट्रैवल कर रहा। फिर वो तुहानूं रिप्लाई बैक करदे आ कि वह अपरूव करदे आ तुहाडा पेट कि नहीं अपरूव करदे। थर्ड स्टैप हुंदा है अपने पेट का फुल वैक्सीनेशन रिकॉर्ड फ्रॉम बर्थ टिल प्रेजेंट। तुसीं फुल डाटा कलैक्ट करके रखना अपने कोल, ओरिजिनल डॉक्यूमेंट्स। फोर्थ स्टैप हुंदा है पेट की माइक्रोचिपिंग करवाना। जे तुहाडे पेट की माइक्रोचिपिंग नहीं हुई हुई नो वरीज करवा लो, बिकॉज वो इंपॉर्टेंट हुंदी है। जदों तुसीं AQCS ऑफिस जाओगे NOC बनवाण, वह तुहाडे पेट नूं स्कैन करनगे। अगला स्टैप है पेट ट्रैवलिंग असैसरीज एंड फूड। जिहड़ा कि उहदा असैसरी है जिवें बैग या उहदी लीश, उहदा कोई बाउल है एंड फूड, तुसीं पहलां ही लिया के रखना। स्टैप नंबर 6 इज होटल बुकिंग। फॉर एग्जाम्पल मैं ट्रैवल कर रहा सीगा अमृतसर तो, ते इहदा डॉक्यूमेंट बनना सीगा जिहड़ा लास्ट डे बनना हुंदा वह बनना सी गुड़गांव तो, सो मैनूं उत्थे जाके स्टे करना पैना सी, सो मैं अपना होटल भी पहलां ही बुक करा लिया। हुण आपां गल करदे हां स्टैप नंबर 1 दी इन डिटेल, जिहड़ी कि सीगी बुक योर टिकट। सपोज मैं ट्रैवल करना सीगा ते मैं अपनी टिकट आपे ही बुक करवाई एंड विद इन 24 आवर्स मैं उन्होंने कॉल की एयरलाइन वालों कि मैं सैकेंड अपना स्टैप पूरा करना सी जिहड़ा कि सीगा पेट इन कैबिन रिक्वेस्ट का। आ बहुत ही ज़्यादा क्रूशल स्टैप आ। सो जे तुसीं आ मिस करता तुहाडा पेट तुहाडा फ्लाई नहीं कर पाऊगा, बिकॉज एक फ्लाइट दे विच एक टाइम ते 3 ही पेट अलाउड होंदे आ। मेरे केस दे विच आई वॉज द लास्ट परसन, सो मैं लक्की सीगा, मेरी टिकट भी नॉन रिफंडेबल सीगी जे ते मेरा पेट डिकलाइन हो जाता, सो मैनूं टिकट भी दोबारा करानी पैनी सी। सो मैं तुहानूं आही सुजैसट करूँगा कि तुसीं अपनी टिकट भी जिहड़ी बुक करा रहे हो और रिफंडेबल बुक करायो, सो दैट कि जे तुहाडी पेट इन कैबिन रिक्वेस्ट डिकलाइन हो जाती है, बिकॉज उन्हों को पहला तो 3 रिक्वेस्ट आई हुई हैं, उन्होंने उन्होंने एक्सैप्ट कर ली एंड तुहाडी डिकलाइन हो जाती है, तो तुसीं अपनी टिकट रिफंड करा के अगली कोई होर टिकट बुक करा लो। हुण आपां गल करदे हां नैक्सट स्टैप की, जिहड़ा कि आ फुल वैक्सीनेशन रिकॉर्ड। इहदे विच तुहानूं अपने पेट का फुल वैक्सीनेशन रिकॉर्ड फ्रॉम बर्थ टिल नाउ ओरिजिनल डॉक्यूमेंट्स के विच सबमिट कराना होगा तुहाडे एजेंट नूं। सो तुसीं अपने को रख लो एंड जदों भी तुसीं एजेंट नाल कॉन्टैक्ट करोगे थोड़े दिन बाद या थोड़े हफ्ते बाद तुहाडे को तुहाडे डॉक्यूमेंट्स मंगेगा, तुसीं उहनूं बाय मेल या बाय हैंड जाके अपने ओरिजिनल डॉक्यूमेंट्स देने आ, सो दैट कि वह तुहाडे डॉक्यूमेंटेशन बना सके। अगे गल करदे हां जी पेट ट्रैवलिंग असैसरीज एंड फूड, जो कि आ बहुत इंपॉर्टेंट। तुसीं जे अपने पेट नाल ट्रैवल कर रहे हो उहदा फूड उहदा पानी तुहाडे कोल होना चाहिए। सो मैं कि चीज़ें लैके गया सी अपने नाल, मैं तुहानूं हुण ओह दस्सांगा। सब तो पहला मैं लैके गया सीगा पोर्टेबल वाटर बाउल, जो कि तुहानूं बहुत लोड पऊगा जे तुसीं अपने पेट नाल ट्रैवल कर रहे हो, स्पैशली इन समर्स। तुसीं मेरी फुल जर्नी दी वीडियो च वेख्या होगा मैं बहुत वारी उहनूं इहदे विचों पानी पिलाया थ्रू आउट द जर्नी, इन द प्लेन, इन द कार, जिद्दां भी मैं जिथे भी ट्रैवल किया मैं उहनूं हमेशा हाइड्रेटिड रखिया। नैक्सट आ जाता वेस्ट बैग्स, आ भी बहुत ज़्यादा असेंशियल आ। जे तुसीं अपने डॉग या कैट नाल ट्रैवल कर रहे हो तो उन्हें एयरपोर्ट पर या कितने भी पूप करती, सो तुहानूं वेस्ट बैग्स या पूप बैग्स की लोड़ पाऊगी उन्हें चुकन लई, सो आ भी चीज़ बहुत ज़्यादा जरूरी है। फिर आ जाता वह कैरियर बैग, जिहड़ा कि मैं Amazon तो बाय किया सीगा,
ਉਹ ਫਲਾਈਟ ਅਪਰੂਵਡ ਹੋਣਾ ਚਾਹੀਦਾ। ਤੁਸੀਂ ਕੋਈ ਵੀ ਬੈਗ ਬਾਏ ਨਹੀਂ ਕਰ ਸਕਦੇ, ਬਿਕੋਜ਼ ਜਿਹੜਾ ਕਿ ਏਅਰਲਾਈਨ ਨੇ ਅਪਰੂਵ ਕੀਤਾ ਹੋਏਗਾ ਸਿਰਫ ਉਹੀ ਤੁਹਾਨੂੰ ਲਿਜਾਣ ਦੇਣਗੇ ਅੰਦਰ। ਸੋ ਮੈਂ ਐਮਾਜ਼ੋਨ ਤੋਂ ਬਾਏ ਕੀਤਾ ਸੀ, ਉਹਦਾ ਵੀ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਪਾ ਦਿੱਤਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਵਧੀਆ ਲੱਗੇ ਤੁਸੀਂ ਬਾਏ ਵੀ ਕਰ ਸਕਦੇ ਹੋ। ਨੈਕਸਟ ਗੱਲ ਕਰਦੇ ਹਾਂ ਡੋਗ ਫੂਡ ਦੀ, ਜਿਹੜਾ ਕਿ ਮੈਂ ਲੋਕਲ ਸ਼ੋਪ ਤੋਂ ਬਾਏ ਕੀਤਾ ਸੀਗਾ ਦਿੱਲੀ ਤੋਂ ਹੀ, ਬਟ ਮੈਂ ਥੱਲੇ ਲਿੰਕ ਪਾਇਆ ਹੋਇਆ, ਤੁਸੀਂ ਉੱਥੋਂ ਜਾ ਕੇ ਵੀ ਸ਼ੋਪ ਕਰ ਸਕਦੇ ਹੋ, ਜਿਹਦੇ ਵਿੱਚ ਉਹਦੀਆਂ ਟ੍ਰੀਟਸ ਆ ਜਾਂਦੀਆਂ ਅਲੱਗ ਅਲੱਗ ਤਰ੍ਹਾਂ ਦੀਆਂ, ਜਿਹੜੀਆਂ ਕਿ ਤੁਸੀਂ ਛੋਟੀ ਮੋਟੀ ਟ੍ਰੀਟਸ ਉਹਨੂੰ ਦੇ ਸਕਦੇ ਹੋ ਇਨ ਦ ਕੈਬਿਨ। ਲਾਸਟ ਥਿੰਗ ਇਜ਼ ਮਾਈਕਰੋਚਿਪ, ਮੇਰੇ ਡੋਗ ਦੀ ਵੀ ਮਾਈਕਰੋਚਿਪ ਨਹੀਂ ਹੋਈ ਹੋਈ ਸੀ, ਸੋ ਮੈਂ ਬਾਏ ਕੀਤੀ ਐਮਾਜ਼ੋਨ ਤੋਂ ਮਾਈਕਰੋਚਿਪ ਐਂਡ ਮੈਂ ਇਨਸਰਟ ਕਰਵਾਈ ਆਪਣੇ ਵੈਟ ਕੋਲੋਂ। ਸਾਰੀਆਂ ਚੀਜ਼ਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਤੁਹਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਜਿਹੜਾ ਬੈਗ ਵੀ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਪਾਇਆ ਹੋਇਆ ਉਹ ਏਅਰਲਾਈਨ ਅਪਰੂਵਡ ਆ, ਸੋ ਤੁਹਾਨੂੰ ਵਰੀ ਕਰਨ ਦੀ ਵੀ ਲੋੜ ਨਹੀਂ। ਐਂਡ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਥੱਲੇ ਮੈਂਸ਼ਨ ਕੀਤੀਆਂ ਉਹ ਤੁਸੀਂ ਜ਼ਰੂਰ ਬਾਏ ਕਰਿਓ ਜੇ ਤੁਸੀਂ ਆਪਣੇ ਪੈਟ ਨਾਲ ਟਰੈਵਲ ਕਰ ਰਹੇ ਹੋ। ਲਾਸਟ ਐਪ ਆ ਜਾਂਦਾ ਆਪਣਾ ਹੋਟਲ ਬੁਕਿੰਗ। ਮੈਂ ਜਿਹੜੇ ਹੋਟਲ 'ਚ ਰੁਕਿਆ ਉਹਦਾ ਨਾਂ ਸੀਗਾ ਹੋਟਲ ਗ੍ਰਾਸੀਆ ਗੋਲਫ, ਐਂਡ ਤੁਸੀਂ ਕਿਸੇ ਵੀ ਹੋਟਲ ਦੇ ਵਿੱਚ ਸਟੇ ਨਹੀਂ ਕਰ ਸਕਦੇ, ਬਿਕੋਜ਼ ਤੁਹਾਡਾ ਹੋਟਲ ਜਿਹੜਾ ਉਹ ਪੈਟ ਫਰੈਂਡਲੀ ਹੋਣਾ ਚਾਹੀਦਾ, ਐਂਡ ਮੇਰਾ ਜਿਹੜਾ ਹੋਟਲ ਸੀਗਾ ਹੋਟਲ ਗ੍ਰਾਸੀਆ ਗੋਲਫ ਉਹ ਪੈਟ ਫਰੈਂਡਲੀ ਸੀ, ਸੋ ਤੁਸੀਂ ਉੱਥੇ ਜਾ ਕੇ ਸਟੇ ਕਰ ਸਕਦੇ ਹੋ। ਐਂਡ ਉਹ ਹੋਟਲ ਵੀ ਬਹੁਤਾ ਜ਼ਿਆਦਾ ਮਹਿੰਗਾ ਨਹੀਂ ਆ, ਬਜਟ ਫਰੈਂਡਲੀ ਆ, ਐਂਡ ਸਪੈਸ਼ਲੀ ਸਟਾਫ ਬਹੁਤ ਹੀ ਫਰੈਂਡਲੀ ਆ ਉੱਥੋਂ ਦਾ। ਹੁਣ ਆਪਾਂ ਗੱਲ ਕਰਦੇ ਹਾਂ ਮੇਰੇ ਏਜੰਟ ਦੀ, ਜੋ ਕਿ ਆ ਪੈਟ ਸਪੋਰਟ, ਜਿਨ੍ਹਾਂ ਦੇ ਥਰੂ ਮੈਂ ਸਾਰਾ ਆਪਣਾ ਕੰਮ ਕਰਵਾਇਆ, ਜਿਨ੍ਹਾਂ ਨੇ ਮੈਨੂੰ ਸਾਰੇ ਡਾਕੂਮੈਂਟਸ ਬਣਾ ਕੇ ਦਿੱਤੇ। ਬਹੁਤ ਹੀ ਫਰੈਂਡਲੀ ਸਟਾਫ ਆ, ਇਹਨਾਂ ਦਾ ਆਫਿਸ ਮੇਨਲੀ ਗੁੜਗਾਓਂ ਦੇ ਵਿੱਚ ਆ। ਮੈਂ ਵੈਬਸਾਈਟ 'ਤੇ ਇਹਨਾਂ ਦਾ ਫੋਨ ਨੰਬਰ ਥੱਲੇ ਡਿਸਕ੍ਰਿਪਸ਼ਨ 'ਚ ਦੇ ਰਿਹਾ, ਤੁਸੀਂ ਇਹਨਾਂ ਨੂੰ ਕਦੀ ਵੀ ਕਾਲ ਕਰ ਸਕਦੇ ਹੋ, ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਆਪਣਾ ਸਲੋਟ ਬੁੱਕ ਕਰਾ ਸਕਦੇ ਹੋ ਜੇ ਤੁਸੀਂ ਟਰੈਵਲ ਕਰਨ ਦੀ ਸੋਚ ਰਹੇ ਹੋ। ਐਂਡ ਜੇ ਤੁਸੀਂ ਉਹਨਾਂ ਨੂੰ ਜਾ ਕੇ ਮੇਰਾ ਨਾਮ ਲਓਗੇ, ਦੈਨ ਯੂ ਵਿਲ ਗੈਟ ਐਨ ਐਕਸਟਰਾ ਡਿਸਕਾਊਂਟ। ਹੁਣ ਆਪਾਂ ਗੱਲ ਕਰਦੇ ਹਾਂ ਕਿਹੜੇ ਕਿਹੜੇ ਡਾਕੂਮੈਂਟਸ ਸਾਨੂੰ ਚਾਹੀਦੇ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਆ ਜਾਂਦੇ ਉਹਦੇ ਵੈਕਸੀਨੇਸ਼ਨ ਰਿਕਾਰਡਸ, ਜਿਹੜੇ ਕਿ ਮੇਰੇ ਕੋਲ ਹੈਗੇ ਸੀਗੇ ਮੇਰੇ ਡੋਗ ਦੇ। ਦੈਨ ਆ ਜਾਂਦਾ ਉਹਦਾ ਮਾਈਕਰੋਚਿਪ ਨੰਬਰ, ਜੋ ਕਿ ਤੁਹਾਨੂੰ ਡੋਗ ਦਾ ਮਿਲੂਗਾ ਵਿਦ ਇਨ ਦਾ ਮਾਈਕਰੋਚਿਪ ਜਿਹੜੀ ਤੁਸੀਂ ਬਾਏ ਕਰੋਗੇ। ਹਰ ਇੱਕ ਮਾਈਕਰੋਚਿਪ ਦਾ ਨੰਬਰ ਵੱਖਰਾ ਹੁੰਦਾ, ਸੋ ਉਹਨੂੰ ਤੁਹਾਡੇ ਹੀ ਏਜੰਟ ਤੁਹਾਡੀ ਜਿਹੜੀ ਫਾਈਲ ਹੋਏਗੀ ਉਹਨਾਂ ਅਟੈਚ ਕਰਕੇ ਦੇਣਗੇ ਤੁਹਾਨੂੰ। ਸੈਕਿੰਡ ਆ ਜਾਂਦਾ ਤੁਹਾਡੀ ਫਲਾਈਟ ਟਿਕਟ, ਜੋ ਕਿ ਤੁਸੀਂ ਫੁੱਲ ਪ੍ਰਿੰਟ ਕਰਾ ਕੇ ਲੈ ਕੇ ਜਾਣੀ ਆ ਵਿਦ 2 ਫੋਟੋਕਾਪੀਸ। ਆ ਜਿਹੜੇ ਵੀ ਮੈਂ ਡਾਕੂਮੈਂਟਸ ਇਹਦੇ ਵਿੱਚ ਦੱਸ ਰਿਹਾ ਤੁਸੀਂ 2 ਫੋਟੋਕਾਪੀ ਨਾਲ ਲੈ ਕੇ ਜਾਣੀ ਆ। ਥਰਡ ਆ ਜਾਂਦਾ ਜੀ ਤੁਹਾਡਾ ਵੈਟਨਰੀ ਹੈਲਥ ਸਰਟੀਫਿਕੇਟ, ਜਿਹਦੇ ਵਿੱਚ ਤੁਹਾਨੂੰ ਸਾਰੀ ਡਿਟੇਲਸ ਮੈਨਸ਼ਨ ਹੋਣਗੀਆਂ ਕਿ ਕਿਹੜੇ ਕਿਹੜੇ ਇੰਜੈਕਸ਼ਨ ਇਹਨੂੰ ਲੱਗੇ ਹੋਏ ਆ, ਜੀ ਡੀਵੋਰਮਿੰਗ ਹੋਈ ਆ, ਇਹਨੂੰ ਰੇਬੀਜ਼ ਲੱਗਾ ਹੋਇਆ ਵਾ, ਸੋ ਇਹ ਵੀ ਬਹੁਤ ਜ਼ਰੂਰੀ ਡਾਕੂਮੈਂਟ ਆ। ਦੈਨ ਆ ਜਾਂਦਾ ਜੀ ਮਾਈਕਰੋਚਿਪ ਸਰਟੀਫਿਕੇਟ, ਜਿਹੜਾ ਕਿ ਤੁਹਾਡੇ ਡੋਗ ਦੇ ਅੰਦਰ ਮਾਈਕਰੋਚਿਪ ਲੱਗੇਗੀ ਉਹਨੂੰ ਤੁਹਾਡਾ ਏਜੰਟ ਜਾ ਕੇ ਸਕੈਨ ਕਰੇਗਾ ਐਂਡ ਤੁਹਾਨੂੰ ਬਣਾ ਕੇ ਦੇਗਾ ਇਹਦਾ ਸਰਟੀਫਿਕੇਟ, ਜਿਹਦੇ ਵਿੱਚ ਤੁਹਾਡਾ ਮਾਈਕਰੋਚਿਪ ਨੰਬਰ ਹੋਏਗਾ, ਡੋਗ ਦਾ ਨਾਮ, ਡੋਗ ਦੀ ਬਰੀਡ, ਐਵਰੀਥਿੰਗ ਇਜ਼ ਗੋਨਾ ਬੀ ਦੇਅਰ। ਫਿਰ ਆ ਜਾਂਦਾ ਜੀ ਪੈਟ ਡਿਟੇਲਸ, ਇਹਦੇ ਵਿੱਚ ਤੁਹਾਡੇ ਪੈਟ ਦੀ ਫੋਟੋ ਜੋ ਕਿ ਮੈਂ ਆਪਣੇ ਏਜੰਟ ਨੂੰ ਪ੍ਰੋਵਾਈਡ ਕੀਤੀ ਸੀ, ਥੱਲੇ ਤੁਹਾਡੇ ਪੈਟ ਦੀਆਂ ਡਿਟੇਲਸ ਆ ਜਾਣਗੀਆਂ ਇਹਦੇ ਵਿੱਚ ਵੀ, ਜੋ ਕਿ ਮੈਂ ਹੀ ਪ੍ਰੋਵਾਈਡ ਕੀਤੀਆਂ ਸੀ ਆਪਣੇ ਏਜੰਟ ਨੂੰ ਐਂਡ ਉਹਨਾਂ ਨੇ ਮੈਨੂੰ ਆ ਸਾਰੇ ਡਾਕੂਮੈਂਟਸ ਬਣਵਾ ਕੇ ਦਿੱਤੇ। ਦੈਨ ਆ ਜਾਂਦਾ ਜੀ ਸਭ ਤੋਂ ਮੇਨ ਡਾਕੂਮੈਂਟ, ਜਿਹੜਾ ਕਿ ਆ NOC, ਜਿਹੜੀ ਕਿ ਮੈਂ ਗੁੜਗਾਓਂ ਤੋਂ ਬਣਾਈ। ਆਹ ਡਾਕੂਮੈਂਟ ਤੁਹਾਡੀ ਫਲਾਈਟ ਤੋਂ ਵਿਦ ਇਨ 10 ਹੀ ਬਣ ਸਕਦਾ, ਉਸ ਤੋਂ ਪਹਿਲਾਂ ਤੁਸੀਂ ਇਹ ਡਾਕੂਮੈਂਟ ਨਹੀਂ ਬਣਵਾ ਸਕਦੇ। ਐਂਡ ਫੋਰ ਐਗਜ਼ਾਮਪਲ ਮੇਰੀ ਫਲਾਈਟ ਸੀਗੀ 15th August, ਸੋ ਮੈਂ ਆਪਣਾ ਡਾਕੂਮੈਂਟ ਬਣਾਇਆ ਸੀਗਾ 14th ਨੂੰ। ਦੈਨ ਲਾਸਟਲੀ ਆ ਗਿਆ ਤੁਹਾਡਾ ਪਾਸਪੋਰਟ, ਤੁਹਾਡੇ ਪਾਸਪੋਰਟ ਦੀਆਂ ਫੋਟੋਕਾਪੀਜ਼ ਐਂਡ ਜਿਹੜੀ ਕਿ ਤੁਸੀਂ ਉਹਦੀ ਫੀ ਪੇਮੈਂਟ ਕੀਤੀ ਹੋਈ ਆ। ਹੁਣ ਜਿਹੜਾ ਕਿ ਮੈਂ ਪੈਟ ਇਨ ਕੈਬਿਨ ਰਿਕੁਐਸਟ ਪਾਈ ਸੀਗੀ ਉਹਦੀ ਮੈਂ ਫੀ $105, ਇਹ ਮੈਂ ਪੇ ਕਰਤੀ ਸੀਗੀ ਏਅਰਪੋਰਟ ਜਾਣ ਤੋਂ ਪਹਿਲਾਂ ਹੀ, ਤਾਂ ਕਿ ਮੈਨੂੰ ਉੱਥੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਤੁਸੀਂ ਆ ਪੇ ਕਰ ਸਕਦੇ ਹੋ 24 hours ਦੇ ਅੰਦਰ, ਜਿਵੇਂ 15th ਨੂੰ ਤੁਹਾਡੀ ਫਲਾਈਟ ਆ, ਤੁਸੀਂ 14th ਨੂੰ ਹੀ ਪੇ ਕਰ ਸਕਦੇ ਹੋ, ਉਸ ਤੋਂ ਪਹਿਲਾਂ ਤੁਸੀਂ ਆ ਪੇ ਨਹੀਂ ਕਰ ਸਕਦੇ। ਐਂਡ ਮੈਨੂੰ ਇਹ $105 ਪਈ ਸੀਗੀ, ਇਹਦਾ ਫਿਕਸ ਚਾਰਜ ਹੁੰਦਾ ਪੈਟ ਇਨ ਕੈਬਿਨ ਦਾ। ਏਅਰ ਕੈਨੇਡਾ 105 ਚਾਰਜ ਕਰਦੀ ਆ, ਦੂਸਰੀਆਂ ਏਅਰਲਾਈਨਸ ਜ਼ਿਆਦਾ ਵੀ ਚਾਰਜ ਕਰ ਸਕਦੀਆਂ। ਹੁਣ ਆਪਾਂ ਗੱਲ ਕਰਦੇ ਹਾਂ ਚਾਰਜਿਸ ਦੀ, ਕਿ ਕਿੰਨੇ ਚਾਰਜਿਸ ਲੱਗੇ, ਟੋਟਲ ਅਮਾਊਂਟ ਕਿੰਨੀ ਮੈਂ ਖਰਚੀ ਟਾਈਸਨ ਨੂੰ ਇੰਡੀਆ ਤੋਂ ਕੈਨੇਡਾ ਲਿਆਉਣ ਤੱਕ। ਸਭ ਤੋਂ ਪਹਿਲਾਂ ਮੇਰੇ ਏਜੰਟਸ ਨੇ ਕਿੰਨਾ ਚਾਰਜ ਕੀਤਾ। ਪੈਟ ਸਪੋਰਟ ਨੇ ਮੇਰੇ ਕੋਲ ਲਏ ₹26,100 ਫੋਰ ਦਾ ਫੁੱਲ ਡਾਕੂਮੈਂਟੇਸ਼ਨ ਪ੍ਰੋਸੈਸ। ਸੈਕਿੰਡਲੀ ਮੇਰੀ ਫਲਾਈਟ ਹੋਈ ਸੀਗੀ ₹156,400 ਦੇ ਵਿੱਚ ਏਅਰ ਕੈਨੇਡਾ ਦੀ। ਪੈਟ ਇਨ ਕੈਬਿਨ ਰਿਕੁਐਸਟ ਜਿਹੜੀ ਮੈਂ ਪਾਈ ਸੀਗੀ $105, ਉਹਦਾ ਚਾਰਜ ਸੀਗਾ, ਸੋ ਜੋ ਕਿ ਬਣ ਗਿਆ ਅਪਰੋਕਸੀਮੇਟਲੀ ₹6,500। ਮਾਈਕਰੋਚਿਪਿੰਗ ਮੇਰੀ ਹੋਈ ਸੀਗੀ ₹1,000 ਦੇ ਵਿੱਚ, ਜੋ ਕਿ 750 ਦੀ ਆਈ ਥਿੰਕ, ਸੋ ਮੈਂ ਐਮਾਜ਼ੋਨ ਤੋਂ ਬਾਏ ਕੀਤੀ ਸੀ, ਐਂਡ 250 ਦੇ ਅਰਾਊਂਡ ਜਾਂ 300 ਮੇਰੇ ਵੈਟ ਨੇ ਲਿਆ ਸੀਗਾ ਚਾਰਜ ਇਨਸਰਟ ਕਰਨ ਦੇ ਲਈ। ਅੱਗੇ ਗੱਲ ਕਰਦੇ ਹਾਂ ਅਸੈਸਰੀਜ਼ ਦੀ, ਜਿਹੜੀ ਕਿ ਆਈ ਸੀਗੀ 3500 ਦੀ, ਜਿਹਦੇ ਵਿੱਚ ਉਹਦਾ ਕੈਰੀਅਰ ਬੈਗ ਜੋ ਕਿ ਅਰਾਊਂਡ 1200 ਸੀਗਾ ਉਸ ਟਾਈਮ 'ਤੇ, ਅਤੇ ਉਹਦਾ ਬਾਊਲ, ਉਹਦੇ ਵੇਸਟ ਬੈਗ, ਉਹਦੀ ਲੀਸ਼ ਐਂਡ ਐਵਰੀਥਿੰਗ ਮੈਂ 3500 ਦੇ ਵਿੱਚ ਹੀ ਬਾਏ ਕੀਤਾ। ਹੋਟਲ ਦੇ ਮੇਰੇ ਲੱਗੇ ਸੀਗੇ 3 nights ਦੇ ₹7,500। ਹੁਣ ਆਪਾਂ ਜੇ ਗੱਲ ਕਰੀਏ ਕਿ ਜੇ ਆਪਾਂ ਮੇਰੀ ਫਲਾਈਟ ਦੀ ਮਨੀ ਵਿੱਚੋਂ ਹਟਾ ਦਈਏ ਅਤੇ ਆਪਾਂ ਗੱਲ ਕਰੀਏ ਸਿਰਫ ਟਾਈਸਨ ਨੂੰ ਲਿਆਉਣ ਦੇ ਚੱਕਰ 'ਚ ਕਿੰਨੇ ਪੈਸੇ ਲੱਗੇ ਮੇਰੇ, ਸੋ ਉਹ ਸੀਗੇ 44,600 ਓਨਲੀ।
ਬਹੁਤ ਹੀ ਘੱਟ ਆ, ਬਜਟ ਫਰੈਂਡਲੀ ਆ। ਜੇ ਤੁਸੀਂ ਇੰਡੀਆ ਟੂ ਕੈਨੇਡਾ ਜਾਂ ਕਿਸੇ ਹੋਰ ਦੇਸ਼ ਲਿਆਉਣਾ ਚਾਹੁੰਦੇ ਹੋ, ਬਹੁਤ ਗੁੱਡ ਆ, ਤੁਸੀਂ ਲੈ ਕੇ ਆਓ ਆਪਣਾ ਪੈਟ। ਸੋ ਇਹ ਵੀਡੀਓ 'ਚ ਬਸ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੀਡੀਓ ਨੂੰ ਲਾਈਕ ਕਰ ਦਿਉ, ਆਪਣੇ ਫਰੈਂਡਸ ਐਂਡ ਫੈਮਿਲੀ ਨਾਲ ਸ਼ੇਅਰ ਕਰ ਦਿਉ, ਸੋ ਦੈਟ ਕਿ ਉਹਨਾਂ ਦੀ ਹੈਲਪ ਹੋ ਸਕੇ ਜੇ ਆਪਣੇ ਪੈਟ ਨਾਲ ਟਰੈਵਲ ਕਰ ਰਿਹਾ ਤਾਂ ਇਨ ਫਿਊਚਰ। ਫਿਰ ਵੀ ਜੇ ਤੁਹਾਡੇ ਕੋਈ ਮਨ 'ਚ ਕੁਐਸਚਨ ਹੋਣ ਤੁਸੀਂ ਕਮੈਂਟ ਬਾਕਸ 'ਚ ਕਰ ਦਿਉ, ਮੈਂ ਤੁਹਾਡਾ ਰਿਪਲਾਈ ਕਰਾਂਗਾ। ਅਤੇ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਜਾਇਓ। ਵੀ ਨੀਡ ਯੋਰ ਲਵ।